ਹਾਂਜੀ ਤੇ ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਅੱਜ ਮੰਡੀ ਹੈ ਨਾ ਮੰਡੀ ਦੀ ਤੇ ਡੇਅਰੀ ਫਾਰਮ ਕਿਹੜਾ ਜੀ ਗੁਰਪ੍ਰੀਤ ਡੇਅਰੀ ਫਾਰਮ ਦਾ ਦੂਸਰਾ ਉੱਪਰ ਕਿਹੜਾ ਅਵਤਾਰ ਡੇਅਰੀ ਫਾਰਮ ਤੇ ਗੁਰਪ੍ਰੀਤ ਡੇਅਰੀ ਫਾਰਮ ਤੇ ਬਾਕੀ ਹੁਣ ਕੰਮ ਆਪਣਾ ਟ੍ਰੇਨਿੰਗ ਦਾ ਹੋ ਗਈ ਆਪਾਂ ਦੇਖ ਲਿਆ ਨਾ ਪ੍ਰੋਬਲਮ ਕੀ ਸੀ ਡਬਲ ਬੋਲ ਵਾਲੀ ਤੇ ਕਿਵੇਂ ਲੱਗਾ ਕੰਮ ਜੀ ਸਰ ਵੀ ਪੂਰੀ ਸੀ ਮੰਨ ਲਓ ਪੂਰੀ ਸਰ ਹੁਣ ਪਹਿਲਾਂ ਵੀ ਕੰਮ ਦੇਖ ਲਿਆ ਹੁਣ ਵੀ ਦੇਖ ਲਿਆ ਹੁਣ ਤੁਹਾਨੂੰ ਆਪਣੇ ਨਾ ਹਫ਼ਤੇ ਦੇ ਵਿੱਚ ਦੁੱਧ ਦਾ ਪਤਾ ਲੱਗ ਜੂਗਾ ਜਿਹੜਾ ਦੁੱਧ ਘਰ ਦੀ ਨਿਗਾਹ ਰਿਪੀਟ ਹੁੰਦੀ ਆ ਉਹਦਾ ਵੀ ਪਤਾ ਲੱਗ ਜਾਣਾ ਤੁਹਾਨੂੰ ਆਪਣੇ 6 ਮਹੀਨੇ ਬਾਅਦ ਕੰਟੀਨਿਊ ਕਰਵਾਉਂਦੇ ਰਹਾਂਗੇ ਆਪਾਂ ਜਾਨਵਰ ਆਪਾਂ ਕਿਤੇ ਵੀ ਜਾਂਦੇ ਇਹ ਆਪਣੇ ਸਭ ਤੋਂ ਜੀਵਨ ਦੂਜੇ ਸੂਏ ਆਪਾਂ ਦੇਖੇ ਨੇ ਵਿੱਚ ਉਹ ਵੀ ਆਪਾਂ ਨੂੰ ਰੇਡ ਦੀ ਟਿੱਡਿੰਗੀ ਹੋ ਗਈ ਟੇਢੀ ਲੱਗਦੀ ਆ ਕੋਈ ਕਾਰਨ ਡਬਲ ਸੋਲ ਦੇ ਜਿਹੜਾ ਵਿੱਚ ਕੱਢੇ ਪੱਥਰ ਕੱਢੇ ਆ ਤੇ ਉਧਰ ਆਪਣੇ ਹੁਣ ਕੱਢੀ ਜਾੜ ਨਿਕਲੀ ਆ ਵਿੱਚ ਪੈਰ ਦੇ ਉਹ ਆਪਣੇ ਉੱਪਰ ਦੇ ਸੋਲ ਡਾਊਨ ਹੋ ਗਿਆ ਅੱਗੇ ਹੁਣ ਵਿੱਚ ਦੇ ਨਾਲ ਕੀ ਕੁਛ ਨਿਕਲਦਾ ਉਹਦੇ ਕਰਕੇ ਥੋੜ੍ਹਾ ਬੰਦੇ ਨੂੰ ਕੇਅਰ ਥੋੜ੍ਹੀ ਰੱਖਿਆ ਕਰੋ ਹੁਣ ਆਪਾਂ ਨੂੰ ਪਤਾ ਲੱਗਿਆ ਪਹਿਲਾਂ ਨਹੀਂ ਪਤਾ ਸੀ ਹੁਣ ਆਪਾਂ ਨੂੰ ਪਤਾ ਲੱਗ ਗਿਆ ਜੀ ਬਸ ਉਹ 6 ਮਹੀਨੇ ਦਾ ਕੰਟੀਨਿਊ ਕਰਵਾਉਂਦੇ ਜਾ ਕੇ ਠੀਕ ਹੈ ਜੀ ਧੰਨਵਾਦ। शुरू कर रहे हैं इस तरह कपड़ा नहीं एक PDF का डेनमार्क भी मंड करें दोबारा मंड आया दो दिन लगेंगे कल से परसों मंड ਸੂਲ ਟਾਈਟ ਸੀ ਨਾ ਵਿੱਚ ਛੱਡ ਦੇ
ਬਿਲਕੁਲ ਹੋ ਗਿਆ ਡਨ।